جو ایک بار اثر کرتا ہے پھر لہو بن کے نسلوں میں سفر کرتا ہے، جاگنا، پھر لہو بن کے نسلوں میں سفر کرتا ہے، پھر لہو بن کے نسلوں میں سفر کرتا ہے۔ میں تو سناتا ہوں علم کو مصیبت اپنی، کون عباس کو نہ جانے خبر کرتا ہے۔ بسم اللہ کرا 417 پنجابی زبان دیا، لکھیں نام شہراں دے پکی تعداد نہ مل سی، لکھیں نام شہراں دے پکی تعداد نہ مل سی، رکھے جو یاد نامہ کو ایہو جی یاد نہ مل سی، رکھے جو یاد نامہ کو ایہو جی یاد نہ مل سی۔ تو پڑھ کے نام شہراں دے، حسین آباد کئی مل سن مگر دھرتی تے آج توڑی، یزید آباد نہ مل سی، جاگی جاگی مگر دھرتی دی آج توڑی، یزید آباد نہ مل سی، جاگی مگر دھرتی دی آج توڑی، یزید آباد نہ مل سی۔ کیوں؟ زوارستی نہ ستا نواں ایک رنگ دکھا ویندا، کتے کو یزید آکھو تو او بھی منہ وٹا ویندا۔ بسم اللہ کرا پیر مادی شاہ جی، میں پہلے گزارش کیتی ہے ہر پھول دی اپنی اپنی خوشبو ہے، گلاب وکھو وکھ رنگ چن، انی گل ہے، کچھ گلاب لال نرسری مہربانی ایڈی چ کیتی، کچھ کالے رنگ دے بھی گلاب آ گئے، لیکن انہوں دی بھی خوشبو اپنی منفرد ہوندی ہے، بلکہ بڑے گھٹ لبدے۔ تے میں کوشش کرے ساں تھوڑے معیار دی سماعت دے مطابق میں نوکری ڈیوٹی دیواں، ہے جتے سید اجازت میں نوکری شروع کرا جی۔ بسم اللہ، صلوات پڑھو خاندان تطہیر دی ذات پہ، اعوذ باللہ ہے من شیطان رحمان رحیم، صلوات اللہم اللہ رب العالمین والعاقبۃ للمتقین متقین والجنۃ للموحدین، صلوات السلام تو وسلام مولا اشرف الانبیاء مرسلین، صلوات۔ بسم اللہ کرام، خطبے تو بعد عادتن نہیں کثرت نال سید بیٹھے ہو، تھوڑے گھر دی کہانی ہے نکرانی دا پترا، عادتن نہیں عبادتن انہوں دے وین پڑھدا جنہ دیا وسدیا گھرن تالے لگے وت چابیاں نہیں لدیاں۔ بسم اللہ کرا، بسم اللہ کرا، آج پنجی دا ڈی ہے، بسم اللہ کرا، جنہ دیا وسدیا گھرن تالے لگے وت چابیاں نہیں لدیاں، آج دی دیہاڑ دامی تو گھٹ نہیں بلکہ میں آدھا دامی تو ود دے، جتے سید بیٹھو معافی دیوائے، آج اس غریب دی شہادت دا دن ہے جدہ صبح تو لے کے پیش تک جنازہ گلی چ پیا رہا ہے۔ صدقے ونجا، صدقے جاواں، صدقے ونجا، لوگ آ دن کربلا دی جنگ دوں بادشاہیاں دی جنگ نائی شغل آئی، سید بیٹھے ہو جنگ ہوندی ہے جواناں نال،
ڈاہویں دی صبح اکبر دی آزان تو جنگ شروع ہوئی شبیر دے سجدے تے مک گئی، یا جنگ اتنے تک آئی جتنے تک بہن بھراواں دا مان جیندا آئی، جنگ دامی دی بڑھدی ڈیگر نو مکیے جس بندے کلمہ پڑھیا حسین دا مسافر ذاکرہ اکا سوال کرے نہ مینو اک گل دا جواب دے، جنگ ہائی مردہ نال او تا مک گئی، کیڑا جرم ہائی علی دی دھیدا جو شام گئی ہے، ویکھی میرے پاسے اکھ جانے بہتر دی ماتمدار جانے جڑے مقصد نو علی دی دھی شام گئی ہے نا، سید زادیاں بازارن چوال کھول کے پہیاں رونیاں او مقصد میں دسن لگا، اسلام دی بکانو زینب سوا، اسلام دی بکانو لٹی ہوئی مہر ہے، اسلام دی بکانو زینب سوا جی مجلس جامع تا سوچیا کر بخار بستا کے ڈائی لٹ کے میں پیس اسلام دی بکانو مشکل عبور کر کے بی بی بازار جی جی نوکرا سوچ تو سی علی دی دھی ہے غازی دی بھین ہے، بڑی مشکل عبور کر کے زینب بازار جی سید بیٹھے ہو گل اگلی اوکھی ہے، مجمع شرابیاں دا و پیشی علی دی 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 ظالم دی بد کلامی زینب نوں جی جی کوئی ڈھل لگی ہے تنے رومن تے بسم اللہ کراو، ظالم دی بد کلامی زینب نو جی رومنی تو ویکھی میرے پاس سے بین کر لگا، خوش نصیب نو اکھی جڑیاں بہن بھراواں دے دکھاں نو روندیاں، رونا اس بندے جنو پتا آئی عرش دے وسدی آئے زمین تے لٹے گئے جی جی چاچا میں نوکرا جی اے پنی ہوئی خیرات ای پن نوی علی دیاں دھیاں تو شاہ جی کائنات جے دا سونا وسدا کوئی نہ آئی جی میں بہن پھرا وسدے کائیں بد نظر دی نظر لگی آئی قبرہ نال قبرہ نہیں لگیا جی جی کوشش کی تھی کر پھین پھرا ماں دے دکھاں چاویں تا گھروں تر دے لے رننا کر رہا تے رننا کر بمیں تا رننا کر ٹرے تا رننا کر، کوئی بندہ پوچھے کیوں رون دان دے کیڑا دار دائی اس بندے نو آکھے اون نو روون پیا وین جنیاں بھینن روون کئی نہیں دتا او جنیاں دیاں سونا کفن پوائی جڑا بندہ دا مجلس شبیر چاندا مینوں روون نہیں آندا سر چاوی میں معافی مانگ کے جملہ آکھے لگا، مجلس چاندا مینوں روون نہیں آندا حسین دا ذاکرہ مجلس مکی شامل گھر ونجے تیری دھی تیرے جیسے مسلے تے آوے تھی نماز پڑھن لگی دھی دے ہاتھ ایتھا چبنے
ਵੱਧ ਧੀ ਨੂੰ ਆਖੇ ਸਜਦਾ ਦੇ ਧੀ ਸਜਦਾ ਤੜੇ ਸੀਆ ਸਰ ਨੱਚਾ ਸਕਸੀ ਹੈ ਉਸ ਸ਼ਾਮ ਦੇ ਪਾਸੇ ਮੂੰਹ ਕਰੇ ਵੇਣ ਕਰਕੇ ਆਖੇ ਅਲੀ ਦੀਦੀ ਤੇਰੀ ਨਮਾਜ਼ ਸ਼ਬ ਬਿਸਮਿਲਾ ਕਰਾਂ ਜੀ ਬਿਸਮਿਲਾ ਕਰਾਂ ਸਦਕੇ ਵੰਜਾ ਅਲਹਮਦੁਲਿਲਾ ਹੋ ਗਈ ਮੇਰੀ ਹਿੱਸੇ ਦੀ ਹਾਜ਼ਰੀ ਹਾਂਜੀ ਪੂਛ ਕੇ ਸਲਵਾਤ ਪੜੋ ਜ਼ਹਰਾ ਦੇ ਪੁੱਤਰਾਂ ਦੀ ਜ਼ਾਤ ਤੇ ਜਿਹੜੀਆਂ ਅੱਖੀ ਭੈਣ ਭਰਾਵਾਂ ਦੇ ਦੁੱਖਾਂ 'ਚ ਰੋਣੀਆਂ ਨੇ ਝੋਲੀ 'ਚ ਆ ਕੇ ਦੋ ਆਪੇ ਮੰਗਦਾ ਛਲ ਕਦੀ ਆਪਣੇ ਦੁੱਖਾਂ 'ਚ ਨਾ ਰੋਵਣ ਇੱਕ ਹਿੱਸਾ ਇਬਾਦਤ ਦਾ ਮੁਕੰਮਲ ਦੂਜਾ ਹਿੱਸਾ ਸੁਲਤਾਨੁਲ ਅੰਬੀਆ ਦਾ ਫਰਮਾਨ ਆਪਣੀਆਂ ਮਜਲਸਾਂ ਨੂੰ ਜ਼ੀਨਤ ਦਿਓ ਮੇਰੇ ਭਰਾ ਅਲੀ ਦੇ ਜ਼ਿਕਰ ਦੇ ਨਾਲ ਕਾਇਨਾਤ ਦੇ ਬਾਦਸ਼ਾਹ ਫਰਮਾਏ ਅਲੀ ਦਾ ਜ਼ਿਕਰ ਮੈਂ ਮੁਹੰਮਦ ਦਾ ਜ਼ਿਕਰ ਹੈ ਮੈਂ ਮੁਹੰਮਦ ਦਾ ਜ਼ਿਕਰ ਅੱਲਾਹ ਦਾ ਜ਼ਿਕਰ ਹੈ ਅੱਲਾਹ ਦਾ ਜ਼ਿਕਰ ਐਨ ਇਬਾਦਤ ਹੈ ਕਸੀਦੇ ਦੀ ਦੁਨੀਆਂ ਦੇ ਸੁਲਤਾਨ ਕਸੀਦੇ ਦੀ ਦੁਨੀਆਂ ਦੇ ਬਾਦਸ਼ਾਹ ਭਾਈ ਕਾਜ਼ੀ ਵਸੀਮ ਬੜੇ ਸੋਹਣੇ ਕਸੀਦੇ ਉਹਨਾਂ ਪੜ੍ਹੇ ਨੇ ਪਰ ਹਰ ਬੰਦੇ ਦਾ ਆਪਣਾ ਆਪਣਾ ਅੰਦਾਜ਼ ਹੈ ਇਹ ਭੈਣ ਭਰਾਵਾਂ ਦੀ ਦਿੱਤੀ ਹੋਈ ਅਤਾ ਹੈ ਹਰ ਬੰਦੇ 'ਤੇ ਅੰਦਾਜ਼ ਬਿਆਨ ਰੰਗ ਬਦਲ ਦਿੱਤਾ ਹੈ ਹਰ ਬੰਦੇ ਦਾ ਆਪਣਾ ਅੰਦਾਜ਼ ਅਤੇ ਆਪਣਾ ਰੰਗ ਜਿਵੇਂ ਮੇਰਾ ਰੰਗ ਰੰਗਾਂ ਨਾਲ ਨਹੀਂ ਰਲਦਾ ਮੇਰਾ ਅੰਦਾਜ਼ ਹੀ ਵੱਖਰਾ ਹੈ ਕੁਰਬਾਨ ਹੋ ਜਾਵਾਂ ਦਿਲ ਚਾਹੁੰਦਾ ਹੈ ਜੋ ਕਸੀਦਾ ਮੈਂ ਤੁਹਾਨੂੰ ਹਜ਼ਰਤ ਇਮਾਮ ਹੁਸੈਨ ਦੀ ਅਜ਼ਮਤ ਦਾ ਸੁਣਾਵਾਂ ਇਹ ਭੈਣ ਬਿਰਾਵਾਂ ਦੀ ਅਤਾ ਹੈ ਜੋ ਕਸੀਦੇ ਪੜ੍ਹਦੇ ਹਾਸੇ ਤੇ ਜ਼ਹਰਾ ਦੇ ਪੁੱਤਰ ਲਿਖਣਾ ਹੀ ਅਤਾ ਕਰ ਦਿੱਤਾ ਕਸੀਦਾ ਮੈਨੂੰ ਇੱਕ ਹਫ਼ਤਾ ਨਹੀਂ ਹੋਇਆ ਮੈਂ ਸ਼ੁਰੂ ਕੀਤਾ ਨਵਾਂ ਕਸੀਦਾ ਅਤੇ ਸੈਦਾਂ ਦੀਆਂ ਨਗਰੀਆਂ ਨੇ ਅਸਾਂ ਇਹਨਾਂ ਦੀ ਨੁਕਰਾਣੀ ਦੇ ਪੁੱਤਰ ਹਾਂ ਇਹ ਸਰਦਾਰ ਹੈ ਜਿਹੜਾ ਬੰਦਾ ਖੁਸ਼ਾਮਦ ਕਰੇ ਉਹਦੀ ਨਸਲ ਅਤੇ ਲਾਨਤ ਜਿਸ ਬੰਦੇ ਦੀ ਅੱਖ 'ਚ ਜਿਸ ਬੰਦੇ ਦੇ ਦਿਲ 'ਚ ਸੈਯਦ ਦਾ ਹਯਾ ਨਹੀਂ ਉਹ ਜ਼ਿੰਦਗੀ 'ਤੇ ਕੂੜ ਬਣ ਕੇ ਜੀਂਦਾ ਪਿਆ ਬਿਸਮਿਲਾ ਕਰਾਂ ਕਸੀਦਾ ਮੈਂ ਸੁਣਾਵਣ ਲੱਗਾ ਸ਼ਬੀਰ ਦੀ ਅਜ਼ਮਤ ਦਾ ਸ਼ਾਮ ਦਾ ਵਸਦਾ ਨਾ ਰਾਇ ਬਿਸ ਫਖਰੇ ਅੰਬੀਆ ਦਾ ਦਰਬਾਰ ਲੱਗਾ ਹੋਇਆ ਰਾਇਬ ਦਰਬਾਰ 'ਚ ਪਹਿਲਾ ਕਦਮ ਰੱਖਿਆ ਮੱਥੇ 'ਤੇ ਹੱਥ ਰੱਖਿਆ ਸਲਾਮ ਕੀਤਾ ਜੰਮੇ ਗਫੀਰ ਆਈ ਇਹ ਦੂਰ ਦਾ ਮੁਸਾਫਿਰ ਆਈ ਰਾਇਬ ਸਵਾਲ ਕੀਤਾ ਸੁਲਤਾਨੁਲ ਅੰਬੀਆ ਦੇ ਪਾਸੇ ਦੇਖ ਕੇ ਆਦਾ ਕਾਇਨਾਤ ਦਾ ਬਾਦਸ਼ਾਹ ਲੋਹ ਮਹਿਫੂਜ਼ ਦੀ ਤਖਤੀ ਦਾ ਮੁਤਾਲਾ ਕਰਕੇ ਦੱਸੋ ਕਿਆ ਮੇਰੇ ਲਿਖੇ 'ਚ ਔਲਾਦ ਹੈ 55 ਸਾਲ ਮੇਰੇ ਬਾਬੇ ਨੌਕਰੀ ਦਿੱਤੀ ਹੈ ਸਾਲ ਮੈਨੂੰ ਹੋ ਗਿਆ ਨੌਕਰੀ ਦਿੰਦਿਆਂ ਮੇਰੇ ਬਾਬੇ ਹੀ ਕਦੀ ਨਾ ਹੀ ਪੜਿਆ ਮੈਂ ਹੀ ਕਦੀ ਨਹੀਂ ਪੜਿਆ ਬਈ ਇਸ ਮੰਗੀ ਹੋਵੇ ਤੇ ਰਸੂਲ ਦਿੱਤੀ ਨਾ ਹੋਵੇ ਕਿਉਂ ਜਿਹੜਾ ਹੁਸੈਨ ਦਾ ਵੀ ਸਰਦਾਰ ਹੈ ਉਸਦਾ ਨਾਮ ਮੁਹੰਮਦ ਮੁਸਤਫਾ ਹੈ ਇਸ ਮੰਗੀ ਹੀ ਨਹੀਂ ਇਹ ਸਿਰਫ ਪੁੱਛੀਏ ਮੌਲਾ ਮੁਤਾਲਾ ਕਰਕੇ ਵੇਖੋ ਮੇਰੇ ਲਿਖੇ 'ਚ ਔਲਾਦ ਹੈ ਜਾਂ ਕੋਈ ਨਾ ਬਾਦਸ਼ਾਹ ਡਿੱਠਾ ਫਰਮੈਂਦੇ ਨੇ ਤੁਰ ਜਾ ਤੇਰੇ ਲਿਖੇ 'ਚ ਔਲਾਦ ਕੋਈ ਨਹੀਂ ਰੋਂਦੋ ਹੈ ਦਰਬਾਰ 'ਚ ਪੀਰ ਮਾਦੀ ਸ਼ਾਹ ਜੀ ਬਾਹਰ ਆਇਆ ਮੈਨੂੰ ਪਤਾ ਹੈ ਅਲੀ ਅਲੇ ਥੱਕਦੇ ਨਹੀਂ ਤੁਸਾਂ ਹਰ ਜ਼ੁਬਾਨ 'ਤੇ ਅਲੀ ਅਲੀ ਕਰਨੀ ਹੈ ਹਰ ਟਾਈਮ ਅਲੀ ਅਲੀ ਕਰਨੀ ਹੈ ਬਸ ਥੋੜ੍ਹਾ ਜਿਹਾ ਟਾਈਮ ਮੈਂ ਕਸੀਦੇ ਦਾ ਖਾਕਾ ਬੰਦਿਆਂ ਦੇ ਜ਼ਹਿਨ 'ਚ ਆ ਵਜੇ ਇਸ ਤੋਂ ਬਾਅਦ ਤੁਹਾਨੂੰ ਮੈਂ ਵਿਲਾਇਤ ਦੇ ਸਫੀਨੇ 'ਤੇ ਬਹਾਵਣਾ ਅਤੇ ਡਾਇਰੈਕਟ ਨਜਫ ਰੋਂਦੋ ਹੈ ਰਾਇਬ ਬਾਹਰ ਆਇਆ ਦਰਮਿਆਨ ਜਨਾਬ ਸਲਮਾਨ ਸੱਜੀ ਅੰਗਲ ਨਾਲ ਹਸਨ ਖੱਬੀ ਨਾਲ ਹੁਸੈਨ ਹੁਸੈਨ ਹਸਨ ਦੇ ਪਾਸੇ ਡਿੱਠਾ ਮੁਸਕੁਰਾ ਕੇ ਫਰਮਾਉਂਦੇ ਨੇ ਹਸਨ ਵੀਰ ਵੇਖੇ ਨਾ ਉਹ ਬੰਦਾ ਰੋਂਦਾ ਕਿਉਂ ਆਉਂਦਾ ਹੈ ਵੇਖੇ ਨਾ ਉਹ ਬੰਦਾ ਰੋਂਦਾ ਕਿਉਂ ਆਉਂਦਾ ਹੈ ਹਸਨ ਭਰਾ ਦਾ ਮੂੰਹ ਚੁੰਮ ਕੇ ਆਉਂਦੇ ਨੇ ਹੁਸੈਨ ਰੋਮਨ ਵਾਲਿਆਂ ਦਾ ਤਾਂ ਜ਼ਾਮਿਨ ਹੀ ਤੂੰ ਹੈ ਰੋਮਨ ਵਾਲਿਆਂ ਦਾ ਜ਼ਿੰਮੇਦਾਰੀ ਤੂੰ ਹੈ ਕਾਇਨਾਤ ਦੀਆਂ ਖੁਸ਼ੀਆਂ ਸਿਮਟ ਕੇ ਮੇਰੇ ਬਾਦਸ਼ਾਹ ਦੇ ਚਿਹਰੇ ਦਾ ਤਵਾਫ ਕੀਤਾ ਸ਼ਾਮ ਦੇ ਵਸਦੇ ਦੇ ਸਾਹਮਣੇ ਆਏ ਰਹਿਬ ਦੇ ਸਾਹਮਣੇ ਆ ਕੇ ਦਿਨੋ ਬੰਦਾ ਖੁਦਾ ਇਸ ਸ਼ਹਿਰ ਦੀ ਤੌਹੀਨ ਨਾ ਕਰ ਇੱਥੇ ਬੰਦੇ ਰੋਂਦੇ ਆਉਂਦੇ ਨੇ ਤਾਂ ਹੱਸਦੇ ਵਹਿੰਦੇ ਨੇ ਤੌਹੀਨ ਨਾ ਕਰ ਕਿਉਂ ਆਏ ਕਿਉਂ ਰੋਂਦਾ ਹੈ ਸੁਲਤਾਨੁਲ ਅੰਬੀਆ ਦੇ ਦਰਬਾਰ 'ਚੋਂ ਖਾਲੀ ਆਇਆ ਲਫ਼ਜ਼ੇ ਖਾਲੀ ਆਇਆ ਨਾ ਹੁਸੈਨ ਦੇ ਪਾਸੇ ਦੇਖਾ ਦੇਣਾ ਹਯਾ ਕਰ
ਐਡੇ ਵੱਡੇ ਦਰਬਾਰ ਚ ਬਗੈਰ ਵਕੀਲ ਦੇ ਗਿਆ ਕਿਉਂ ਹੈ? ਐਡੇ ਵੱਡੇ ਦਰਬਾਰ ਚ ਬਗੈਰ ਵਕੀਲ ਦੇ ਗਿਆ ਕਿਉਂ ਹੈ? ਯਾਦ ਹੈ ਬਾਲ ਗੱਲਾਂ ਵੱਡੀਆਂ ਕਰਦਾ ਹੈ, ਹੇ ਬਾਲ ਗੱਲਾਂ ਵੱਡੀਆਂ ਕਰਦਾ ਹੈ। ਸਲਮਾਨ ਅੱਗੇ ਬਾਅਦ ਕਿਹਾ ਦੇਣ, ਇੰਜ ਨਾ ਆਖ, ਅੱਲਾ ਦੀ ਤਕਦੀਰ ਹੈ, ਉਸ ਤਕਦੀਰ ਦਾ ਨਾਂ ਹੁਸੈਨ ਹੈ। ਸਲਮਾਨ ਦੇ ਪਾਸੇ ਦੇਖਿਆ ਤਾਂ ਮੈਨੂੰ, ਮੈਂ ਬਿਲਕੁਲ ਕਸੀਦਾ ਸ਼ੁਰੂ ਕਰਨ ਲੱਗਾ, ਮੈਨੂੰ ਸਮਝ ਨਹੀਂ ਆਈ। ਸਲਮਾਨ ਫਰਮਾਉਂਦੇ ਨੇ, ਕਿਹੜੀ ਗੱਲ ਦੀ ਸਮਝ ਨਹੀਂ ਆਈ? ਜਿਹੜੀ ਗੱਲ ਰੈਬ ਕੀਤੀ ਹੈ। ਜਨਾਬ ਦੀ ਤਬੀਅਤ ਸੁਣਾਵਾਂ, ਜਿਤਨੀ ਤੁਹਾਡੇ ਜ਼ਿਹਨਾਂ 'ਚ ਫਜ਼ੀਲਤ ਆਲੇ ਮੁਹੰਮਦ ਬੁਲੰਦ ਉੱਚੀ ਸਲਵਾਤ ਪੜ੍ਹੋ, ਮੈਂ ਕਸੀਦਾ ਸ਼ੁਰੂ ਕਰਾਂ। ਕਾਜੀਆ ਬਾਲ ਗੱਲਾਂ ਵੱਡੀਆਂ ਕਰਦਾ ਏ, ਰੱਬ ਜਾਣੇ ਕਿਵੇਂ ਇਹਨਾਂ ਲਿਖੀਆਂ ਲਿਖਦਾ ਏ, ਰੱਬ ਜਾਣੇ ਕਿਵੇਂ ਇਹਨਾਂ ਲਿਖੀਆਂ ਲਿਖਦਾ ਏ। ਜ਼ਾਕਰੀ ਦਾ ਆਪਣਾ ਅੰਦਾਜ਼ ਵੱਖਰਾ ਹੈ। ਹੁਣ ਤੈਨੂੰ ਲਾਗਰੀ ਚ ਮੈਂ ਨਵਾਂ ਰੰਗ ਵੇਖਾਵਾਂ, ਮੇਰਾ ਆਪਣਾ ਰੰਗ ਹਸ਼ਰ ਦੀ 2 ਤਾਰੀਖ ਤੱਕ ਹੀ ਰਮਣ ਹੈ, ਜ਼ਾਕਰੀ ਦਾ ਰੰਗ ਮੈਂ ਬਦਲਦਿਆਂ ਰਮਣ ਹੈ। ਤਵੱਜੋ ਮੇਰੇ ਪਾਸ ਹੀ, ਜੇ ਤੈਨੂੰ ਰੰਗ ਵੱਖਰਾ ਨਜ਼ਰ ਨਾ ਆਵੇ ਮੈਂ ਸ਼ਬੀਰ ਦਾ ਜ਼ਾਕਰ ਹੀ ਨਾ। ਕੋਈ ਨੌਕਰੀ ਪਸੰਦ ਆਈ ਹੈ? ਨੌਕਰੀ ਮੇਰੀ ਪਸੰਦ ਆਈ ਹੈ ਨਾ? ਬਿਸਮਿਲ੍ਲਾ ਕਰਾਂ, ਬਿਸਮਿਲ੍ਲਾ ਕਰਾਂ। ਸ਼ਾਹ ਜੀ, ਜਬ ਬਿਕੇ ਨਾ ਥੇ ਤੋ ਕੋਈ ਪੁੱਛਦਾ ਨਾ ਥਾ, ਬਸ ਆਕਾ ਤੂੰ ਨੇ ਖਰੀਦ ਕਰਨ ਮੌਲ ਕਰ ਦਿਆ। ਭੈਣ ਭਰਾਵਾਂ ਦੀ ਲਜਪਾਲੀ ਰੈਬ ਹੁਸੈਨ ਦੇ ਚਿਹਰੇ ਦੇ ਪਾਸੇ ਦੇਖਿਆ ਤਾਂ ਨਿੱਕਾ ਜੀ ਵਧੀਆ ਕਰਦਾ ਏ, ਜਾਣੇ ਕਿਵੇਂ ਇਹਨਾਂ ਲਿਖੀਆਂ ਲਿਖਦਾ ਏ, ਨਿੱਕਾ ਜਿਹਾ ਬਾਲ ਵਧੀਆ ਕਰਦਾ ਏ, ਰੱਬ ਜਾਣੇ ਕਿਵੇਂ। ਬਾਬਾ ਨਾਸਰ ਸ਼ਾਹ ਪੀਰ ਬਾਦਸ਼ਾਹ ਸ਼ਰਾਜ਼ੀ, ਉਹ ਫਰਮੈਂਦੇ ਆ, ਜਿੰਨਾ ਜਾਈ ਜਿੰਨਾ ਵਸਿਓ ਜਿੰਨਾ ਥੀਆਂ ਚ ਬੇਵਕਤੀਆਂ ਬਾਰਿਸ਼ ਹੋਵੇ ਉੱਥੇ ਫਸਲਾਂ ਤਬਾਹ ਹੋਣੀਆਂ। ਮੁਸਕੁਰਾ ਕੇ ਸੈਦ ਆਦਾ, ਜਿੱਥਾ ਅਲੀ ਦਾ ਨਾਂ ਨਹੀਂ ਉੱਥੇ ਨਸਲਾਂ ਤਬਾਹ ਹੋਣੀਆਂ।
ਨਿੱਕਾ ਜੀ ਅਬਾਲ ਸਾਨੀ ਮੈਂ ਇੰਦੀ ਭਰਨੀ ਹੈ ਹਰ ਜ਼ੁਬਾਨ ਤੇ ਨਾਮ ਅਲੀ ਆਵਣਾ ਨਿੱਕਾ ਜੀ ਅਬਾਲ ਲਿਖੀਆਂ ਲਿਖਦਾ ਚੁੰਮੇ ਚੁੰਮੇ ਪੈਰ ਸਲੇ ਮਾਨੀਏ ਦੱਸਦਾ ਹੈ ਉਚਲੀਆ ਬੇੜੇ ਆਨ ਇਹੋ ਤਾਂ ਵਸਦਾ ਹੈ ਬਿਸਮਿਲ੍ਲਾ ਕਰਾ ਤੁਹਾਡੀਆਂ ਜ਼ਿੰਦਗੀਆਂ ਮੈਂ ਤਖਲੀਕੇ ਕਿਰਦਗਾਰ ਕੋ ਦੇਖਾ ਹੈ ਬਾਰ ਬਾਰ ਸ਼ਬੀਰ ਇੰਤਹਾ ਹੈ ਖੁਦਾ ਕੇ ਕਮਾਲ ਕੀ ਜਾਪਦਾ ਖੁਦਾ ਰਹੇਗਾ ਰਹੇਗੀ ਹੁਸੈਨੀਅਤ ਕਿਤਨੀ ਤਵੀਲ ਉਮਰ ਹੈ ਸਾਰਾ ਕਿਲਾ ਬਿਸਮਿਲ੍ਲਾ ਕਰਾ ਹੁਣ ਰਾਏਬ ਦਾ ਤਜੋ ਵਧਿਆ ਬਈ ਹੱਦ ਮੁੱਕ ਗਈ ਤਾਰਫ ਇੰਦ ਕਰਾਈ ਉਜੜੀਆਂ ਵੇੜਿਆਂ ਨੂੰ ਇਹੋ ਤਾਂ ਵਸੈਂਦਾ ਏ ਮੈਨੂੰ ਸਮਝ ਨਹੀਂ ਆਈ ਜਦਾ ਅੱਖ ਮੈਨੂੰ ਸਮਝ ਨਹੀਂ ਆਈ ਉਸ ਵੇਲੇ ਸਲਮਾਨ ਰੈਬ ਦੇ ਪਾਸੇ ਦੇਖ ਕੇ ਕਿਹੜੀ ਗੱਲ ਕਰਦਾ ਵੱਖਰਾ ਪਿਆਰ ਜਾਗੀ ਸ਼ਾਂਦੇ ਉੱਤੇ ਵੀ ਆਪਣੀ ਮੰਨਦਾ ਏ ਪੁੱਤਰਾਂ ਦੇ ਭੁੱਖੇ ਇਹੋ ਤਾਂ ਰਜਦਾ ਏ ਲਓ ਹੁਣ ਕਸੀਦਾ ਫਰਮੈਸ਼ੀ ਮੇਰੇ ਬਾਬੇ ਦੀ ਪੂਰੀ ਜ਼ਾਕਰੀ ਦੀ ਪਹਿਚਾਣ ਉਹਨਾਂ ਤੋਂ ਬਾਅਦ ਭੈਣ ਭਰਾਵਾਂ ਦਾ ਤਰਸ ਮੈਂ ਮਸਕੀਨ ਦੀ ਵੀ ਪਹਿਚਾਣ ਅਜ਼ਮਤ ਹੁਸੈਨ ਅੱਲਾਹ ਦੀ ਪੂਰੀ ਕਾਇਨਾਤ ਵਿੱਚ ਤਮਾਮ ਮਸਜਿਦਾਂ ਚੋਂ ਆਲਾ ਮਸਜਿਦ ਨਬਵੀ ਨਮਾਜ਼ੀਆਂ ਚੋਂ ਆਲਾ ਨਮਾਜ਼ੀ ਮੁਹੰਮਦ ਇਬਾਦਤਾਂ ਚੋਂ ਆਲਾ ਇਬਾਦਤ ਨਮਾਜ਼ ਨਮਾਜ਼ ਦੇ ਰੁਕਨਾਂ ਵਿੱਚੋਂ ਆਲਾ ਰੁਕਨ ਸਜਦਾ ਜਾਗਣਾ ਮੇਰੇ ਪਾਸੇ ਵੇਖਣਾ ਮੇਰੇ ਤੋਂ ਵੱਡਾ ਬੰਦਾ ਜ਼ਿੱਦੀ ਕੋਈ ਨਹੀਂ ਹਾਂ ਜਾਣਦੇ ਹੋ ਇਸ ਰੰਗ ਨੂੰ ਜ਼ਿੱਦ ਬਖਸ਼ੀ ਅੱਲਾ ਜਦੋਂ ਅਸਾਂ ਜ਼ਿੱਦ ਕਰਨੀ ਹੈ ਵੱਤ ਡੀ ਚੜ ਵੰਜਣਾ ਮੈਂ ਹੀ ਖਲੇ ਆਉਣਾ ਤਵੱਜੋ ਮੇਰੇ ਪਾਸੇ ਖਰੀ ਅੱਲਾ ਦੀ ਪੂਰੀ ਕਾਇਨਾਤ ਵਿੱਚ ਮਸਜਿਦਾਂ 'ਚੋਂ ਮਸਜਿਦ ਨਬਵੀ ਆਲਾ ਮਸਜਿਦ ਆਲਾ ਨਮਾਜ਼ੀ ਆਲਾ ਨਮਾਜ਼ ਆਲਾ ਨਮਾਜ਼ ਦਾ ਰੁਕਨ ਆਲਾ ਆਲਾ ਤੇ ਆਲਾ ਸਵਾਰ ਹੋਏ ਕਹਿਨਾਤ ਦੇ ਸੁਲਤਾਨ ਨਬੀ ਪੜਿਆ ਟੈ ਮਰਤਬਾ ਸੁਬਹਾਨ ਰੱਬੀ ਅਲ ਅਹਲਾ ਵਾ ਬਿਹਮਦੇਹੀ ਤਸੱਵਰ ਹੁਸੈਨ ਆਇਆ ਮਾਲਿਕ ਤੇਰੀ ਨਮਾਜ਼ ਮੇਰਾ ਹੁਸੈਨ ਆਵਾਜ਼ ਆਈ ਤਸਬੀ ਵਧਾ ਸੱਤ ਮਰਤਬਾ ਪੜੇ ਤਸੱਵਰ ਹੁਸੈਨ ਆਇਆ ਨਬੀ ਦੀ ਨਮਾਜ਼ ਨੂੰ ਕੁਝ ਨਹੀਂ ਹੋਇਆ ਕੁਝ ਹੀ ਨਹੀਂ ਹੋਇਆ ਤਸੱਵਰ ਹੁਸੈਨ ਆਏ ਮਾਲਿਕ ਤੇਰੀ ਨਮਾਜ਼ ਮੇਰਾ ਹੁਸੈਨ ਆਵਾਜ਼ ਇਬਾਦਤ ਆਈ ਵਧਾ ਸੱਤ ਮਰਤਬਾ ਪੜਿਆ ਸੱਤਵੀਂ ਵਾਰ ਪੜਿਆ ਨਾ ਤਾਂ ਤਸੱਵਰ ਹੁਸੈਨ ਆਏ ਜ਼ਾਤ ਇਬਾਦਤ ਦੀ ਆਵਾਜ਼ ਆਈ ਜਬਰੀਲ ਜੀ ਰੱਬੇ ਜਲੀਲ ਸਿਦਰਾ ਦੀ ਮੰਜ਼ਲ ਛੋੜ ਤਸਬੀਹ ਰੱਖ ਮੁਸੱਲਾ ਰੱਖ ਮਸਜਿਦ ਨਬਵੀ ਜਾ ਮੇਰੇ ਸੋਹਣੇ ਮੁਹੰਮਦ ਨੂੰ ਆਖ ਅੱਲਾ ਪਿਆ ਦੇਈ ਸੋਚ ਨਹੀਂ ਨਮਾਜ਼ ਵੀ ਮੇਰੀ ਹੁਸੈਨ ਵੀ ਮੇਰਾ ਤੇਰੀਆਂ ਨਸਲਾਂ ਆਬਾਦ ਹੋਵੇ ਨਮਾਜ਼ ਵੀ ਮੇਰੀ ਹੁਸੈਨ ਵੀ ਮੇਰਾ ਤਸਬੀ ਵਧਾ ਸੱਤਰ ਮਰਤਬਾ ਪੜਿਆ ਸੱਤਰ ਮਰਤਬਾ ਪੜਿਆ ਹੁਸੈਨ ਮਰਜ਼ੀ ਨਾਲ ਲੱਥੇ ਕੋਈ ਤਾਰੀਖ ਸਾਬਤ ਨਹੀਂ ਕਰਦੀ ਜੋ ਹੁਸੈਨ ਕੋ ਕਿਸੇ ਅੱਖ ਹੋਵੇ ਤਾਂ ਲੱਥਾ ਹੋਵੇ ਨਾ ਅੱਲਾ ਦੀ ਮਰਜ਼ੀ ਦਾ ਨਾਂ ਹੀ ਹੁਸੈਨ ਹੈ ਮਰਜ਼ੀ ਨਾਲ ਲੱਥੇ ਆਖਰੀ ਸਜਦਾ ਖਤਮ ਹੋਇਆ
نماز پر باش ہوئی. پچھا جڑے بندے آئے پہلی صاف نہیں دوجی صاف بھی نہیں, پہلی صاف بھی وڈیاں بندے دی ہوندی ہے بولو, دوجی اس تو نارمل, تریجی بس جانے یا علی. تریجی صاف وچوں دو بندے اٹھے لمے کر دے, انہاں آخیا مولا ایڈا تلانی سجدہ. بادشاہ فرمایا میں نہیں آخیا اللہ آخیا, ہائے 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 میں نہیں آخیا اللہ آخیا. انہاں آخیا سردار جدن ہی کئی گل پوچھی ہے نا یہی جواب ملے اللہ آخیا, اللہ آخ تو جان دے ہی نہ بما ینت کون ہوا ان ہو اللہ واہ یو آ, اتنے تک نبی دے لب حرکت ہی نہ کر دے جتنے تھوڑی اللہ نہ آخیا. ہوں سلمان پاسے نال کھڑائی سید بیٹھو دعا کرے سو این ہاتھ جوڑے سو مولا جی آخو تین میں نہ سمجھاوا. کائنات دے سلطان نبی جی چفر میں دن تینوں ہی تا ہسنا نانا سدین دین آئے تو انہوں کی لج پالیے انہوں کے بوے تو کسی شاید کی حیثیت نہیں نیت کی حیثیت ہے, نیت بندے کی چنگی ہونی چاہیے تینوں نانا سدین دین. ہوں سلمان انہوں دونوں بندیاں دے سامنے آیا جہی گل کی میری ذاکری کا جگ کسیدہ ہے تو ان ضلعے چ بتول کے پتر عطا کیتا ہے جو اسی پیو تو بعد ممبر تے آیا. ہوں ان بندیاں دے پاسے دے کے جی سلمان گل کی ہے جناب دی طبیعت سناوا جا کے سننا. ہاں بھائی بھی تو کی جانے خدرا پاک حسین دیا رب ودھایا عزت پاک حسین دیا بسم اللہ کراؤ تو کی جانے خدرا پاک حسین دیا زہرا دے بچنے بانیاں نو عزت عطا کرن مالک شہریار سیدیاں زندگی دراز. بابا جی ممبر دی قسم ہے بدھ نو جمعہ پڑھاون والے لگے پتہ حسین کتنی عظمت دا مالک ہے. بسم اللہ کرم اللہ کملا دل چاہتا ہے تعارف کرائی بنیا حسین کیا ہے حسین کتنی عظمت کا مالک ہے پتا اولیاء اولیاء عید قاضی معین الدین جس جج میری فرمائیں دن حسین اللہ دا دین دا ڈو جانا ہے. گزارش اتنی بسم اللہ بادشاہ حسین تھانو کسے دا محتاج نہ کرے بابے نال چوی گھنٹے کوئی ایسا منٹ نہیں جڑا نہ پڑھایا ہوئے تے بابے ہر بندے نال پڑھنا ہی دسیا کہ قاضی آوے تے کیویں پڑھنا ملک ساجد آوے تے کیویں پڑھنا سانو بادشاہ دے صدقہ تھوڑیاں جتیاں دے صدقہ ہر گل یاد ہے تے جے اونج ہاضمہ تھوڑا نیک ہوئے تے او وکھری گل ہے. بسم اللہ کرا بسم اللہ کرا تو کی جانے خدرا پاک حسین دیا
پوچھو یزید سے تیرا راج کہا ہے، وہ خون آلودا تیرا تاج کہا ہے، زندہ ہے حسین ابن علی زندہ رہے گا، لعنت کے سوا تیرا ذکر کہا ہے، تو کی جانے بسم اللہ کرام، بسم اللہ کرام، حکم میں نہیں ہے لمبا پڑھن دا، آکھو تو ایک سطر اور قصیدے دی سنا وا، اس دے بعد ذکر مصائب ذاکری صاحب وچ بادشاہ حسین دے سارے ذاکر وڈے میں سارے تو چھوٹا، اے میری اپنی نیت ہے، ہوں جس بادشاہ دے ذاکر دی ایک ربائی چچر ونجے وہ میں مسلی دا دعویٰ کر دینا، پر نہیں سیداں دا جوڑے بردار ہاں، ماتمیاں دا نوکر ہاں، حسین دے منن والیاں دا نوکر ہاں، گل میں بڑی کرن لگا، ماتمیاں دا نوکر ہاں، حسین دے منتداراں دا نوکر ہاں، حسین دا نوکر ہونے واسطے کم از کم ماں امل بنین ہونی چاہیے، بسم اللہ کر، بادشاہ دے نوکراں دا نوکر ہاں، چونکہ کم از کم ماں امل بنین ہونی چاہیے، بسم اللہ کر، بادشاہ حسین دے ذاکراں تبرکات معصومین پڑھے، کسے بادشاہ دے ذاکر پڑھیا نالائن ہاں علی دی، کسے بادشاہ دے ذاکر پڑھیا تلوار ہاں علی دی، میں سوال کیتا میرا بارواں مشکل کشا مولا، تھوڑی جد دا سنا گو ہاں، تھوڑا نوکراں گداگاراں مولا، او تبرک منگدا جیڑا کسے ہی نہ پڑھیا ہوئے، تبرکات معصومین تے میں دید کیتی بھائی جان، جڑی نالائن آئی وہ سارے تبرکات چلے پی آئی، لو میرا چیلنج ہے، نالائن سارے تبرکات چو بابا جی تلے پی آئی، لیکن کروڑا سلام اس نالائن نو جنو ہتھ نال خود بطول صاف کر دیا، جملہ آکھن لگا علی علی ہونی ہے، پیر اسد شاہ جی ہر بندہ آتا ہے دھی اللہ دی رحمت ہوندی ہے، بولو دھی اللہ دی رحمت ہوندی ہے، بات پوچھدا دھی اللہ دی رحمت ہوندی ہے، کوڑ دے پترا اللہ دی کلی رحمت دا نام ہی محمد، اللہ دی کلی رحمت دا نام ہی محمد، جڑی محمد کی تیرا متو دا نام سین بتول، جڑی محمد کی تیرا متو دا نام سین بتول، وقت پیادا جڑی محمد کی تیرا متو دا نام سین بتول، او سین بتول اٹھ کے جس سردار دی تعظیم بھی کرے جتی بھی صاف کرے انو علی ابن ابی طالب آتے ہیں، بسم اللہ کرام، میں سوال کیتا میرا مولا بندیا نالائن ہی پڑھی تلوار ہی پڑھی، مولا اے دستار نوکر دے پتر نو عطا کرو، میں دستار پڑھا میرے اتنا ظرف نہیں، میں کیا لکھ سکدا، مولا اس دستار نو حکم دیو جو مینوں دسے میں زمانے نو دسا، دستار تے میں سوال کیتا میرے سردار دی دستار تیرا ایڈا وڈا مقام تے رتبہ کیوں ہے، میرے ناک سکلے میں کئی لوگوں دساں تیرا ایڈا وڈا رتبہ تے مقام کیوں ہے، جڑی دستار جواب دیتا ہے جناب دی طبیعت سناواں، جتنی تھوڑے ذہن وچ علی ابن ابی طالب دی فضیلت بلند ہے نا، او دور دراز توڑی پتہ لگے علی والے بیٹھے اچھی سلوات پڑھو تو میں اتنا ہی اچھا قصیدہ پڑھا، دستار ہے علی دی دستار ہے علی دی بنیا پرانی ذاکری سنی ہے علی دا ملنگ آئی نوکر آئی خوشاب دے نال جو رباد دا ناو دے آئی انور اس دکان بنائی فرنٹ لائن تے اس لکھوایا کوئی علی منے تامی انور خوش
ਜੇ ਕੋਈ ਡਾਲੀ ਨਾ ਮੰਨੇ ਤਾਂ ਵੀ ਅਨਵਰ ਖੁਸ਼। ਬੰਦਾ ਭੱਜ ਪਿਓ ਸਾ ਕਿ ਉਹਨੂੰ ਬਲਕਿ ਤਕਦੀਰ ਗਾਨਾ ਬੱਧਾ ਸਾਹਮਣੇ ਆ ਕੇ ਅਨਵਰ ਇਹਨਾਂ ਗੱਲਾਂ ਦੀ ਮੈਨੂੰ ਸਮਝ ਨਹੀਂ ਆਈ। ਮੁਸਕਰਾ ਕੇ ਅਨਵਰ ਆਦਾ ਚਬਲਣ ਤਾਂ ਨਹੀਂ ਨਾ ਆਉਂਦੀ। ਹਾਏ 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 ਤੇ ਗੱਲ ਮੈਂ ਸਿਆਣਿਆਂ ਬੰਦਿਆਂ ਖਾਣ ਲਿਖਾਈ ਹੈ। ਹਾਂ ਉਹ ਵੀ ਏਡਾ ਚਬਲ ਕੋਈ ਨਾ ਯਾਦਾ ਸਿਆਣਾ ਹੋਇਆ ਤਾਂ ਵੱਧ ਕਿਉਂ ਪੁੱਛਾਂ। ਦੱਸ ਹੋ ਸਕੇ ਮੈਂ ਲਿਖਾਇਆ ਕੋਈ ਅਲੀਰ ਮੰਨੇ ਤਾਂ ਵੀ ਅਨਵਰ ਖੁਸ਼। ਹੋ ਸਕੇ ਮਫਹੂਮ ਸਮਝਾ, ਹੋ ਸਕੇ ਮੰਨ ਲਿਆ ਉਸ ਮੇਰਾ ਬਣਸੀ ਪੀਰ ਭਾਈ ਇਕੱਠੇ ਵਿਸਾਂ ਜੰਨਤ ਵਿੱਚ ਮੈਂ ਬੜਾ ਖੁਸ਼। ਹੋ ਸਕੇ ਅਗਲਾ ਜੁਮਲਾ ਹੋ ਸਕੇ ਕੰਨ ਸਾਫ਼ ਕਰ ਤਾਂ ਦੱਸਾਂ। ਹੋ ਸਕੇ ਦੱਸ, ਹੋ ਸਕੇ ਜੇ ਨਾ ਮੰਨੇ ਉਸ ਦੀ ਸਜ਼ਾ ਏ ਜਹੰਨਮ। ਸਾਈ ਮਰਸ ਬੇਸ਼ੱਕ ਲਗਾ ਵਜੇ ਤਾਂ ਵੀ ਅਨਵਰ ਖੁਸ਼। ਕਸੀਦਾ ਉਹ ਪੜਦਾ ਪਿਆ ਜਾਂਦੇ ਤੇ ਗੁੰਗੇ ਬੁਲੈਂਦੇ ਫਜ਼ੀਲਤ ਅਲੀ ਇਬਨ ਅਬੀ ਤਾਲਿਬ। ਮੈਂ ਜ਼ਾਕਰੀ ਰੱਟੀ ਨਹੀਂ, ਮੈਂ ਬਹਿਣ ਬਿਰਾਵਾਂ ਦੇ ਬੂਹੇ ਤੋਂ ਪਿੰਨੀ ਹੈ। ਮੇਰੇ ਉੱਥੇ ਘਰ ਨੂੰ ਜਿੱਥੇ 1952 ਤੋਂ ਦਰਸਿਆਲੇ ਮੁਹੰਮਦ ਹੈ। ਮੈਂ ਇੱਥੇ ਹਦੀਸ ਨਾਲ ਅਲੀ ਦੀ ਇੱਜ਼ਤ ਬਿਆਨ ਕਰਨ ਲੱਗਾ। ਬੋਲਣਾ ਉਸ ਬੰਦੇ ਜਿਸ ਬੰਦੇ ਦਾ ਬੋਲਣ ਮੇਰੇ ਬਾਦਸ਼ਾਹ ਨੂੰ ਚੰਗਾ ਲੱਗਾ। ਦਸਤਾਰ ਹੁਣ ਸਫੀਨਾ ਬਿਲਾਇਤ ਅਲੀ ਇਬਨ ਅਬੀ ਤਾਲਿਬ ਖਿਲ ਪਿਆ। ਜਿਸ ਜਿਸ ਸਵਾਰ ਹੋਣਾ ਕੋਈ ਟਿਕਟ ਨਹੀਂ, ਕੋਈ ਪੈਸਾ ਨਹੀਂ। ਜਿਹੜਾ ਮੈਂ ਹੁਣ ਮੁਹੰਮਦ ਮੁਸਤਫਾ ਦਾ ਫਰਮਾਨ ਪੜ੍ਹਨ ਲੱਗਾ, ਬੰਦਿਆਂ ਨੂੰ ਆਪਣੀ ਜ਼ਿੱਦ ਤੇ ਮਾਣ ਹੈ, ਮੈਨੂੰ ਸਿਰਫ ਸ਼ਹੀਦਾਂ ਦੀ ਦੁਆ ਦਾ ਮਾਣ ਹੈ। ਬੰਦੇ ਦੀ ਨਬਜ਼ ਚਲਦੀ ਹੋਵੇ, ਹੱਥ ਪੈਰ ਨਾ ਲੈਂਦਾ ਹੋਵੇ, ਨਬਜ਼ ਚਲਦੀ ਹੋਵੇ, ਪੜ੍ਹ ਰਸੂਲ ਦਾ ਫਰਮਾਨ ਤਾਂ ਬੰਦਾ ਚੁੱਪ ਕਿਵੇਂ ਰਹੇ। ਮੇਰੇ ਪਾਸੇ ਵੇਖੀ ਦੱਸਦਾ ਰਹਾ ਲਾਜ਼ਮੀ ਨਹੀਂ ਜਿਵੇਂ ਬੰਦੇ ਕੋਲ ਆ ਕੇ ਅੱਖਾਂ ਬੋਲ ਨਹੀਂ। ਮੈਂ ਸਾਨੀ ਪੜ੍ਹਨੀ ਹੈ, ਬਤੂਲ ਦੇ ਪੁੱਤਰਾਂ ਦੀ ਲਜਪਾਲੀ ਹੈ, ਕਸੀਦਾ ਹਰ ਬੰਦੇ ਪੜ੍ਹਿਆ ਹੈ। ਮੈਨੂੰ ਸਾਨੀ ਬਹਿਣ ਬਿਰਾਵਾਂ ਵੱਖਰੀ ਅਤਾ ਕੀਤੀ ਹੈ। ਬੰਦੇ ਦੇ ਸਿਰਫ ਹੱਥ ਆਜ਼ਾ ਹਲਦੇ ਲਿਖਵੈਂਦੇ ਉਹ ਆਪ ਹਨ, ਜਿਤਨੇ ਤੁਰੀ ਉਹਨਾਂ ਲਿਖਵਾਵੇ ਨਾ ਬਣਦੇ ਹੀ ਕੁਝ ਨਹੀਂ। ਮੈਂ ਸਵਾਲ ਕੀਤਾ ਮੇਰੇ ਬਾਦਸ਼ਾਹ ਦੀ ਦਸਤਾਰ, ਮੈਂ ਜ਼ਮਾਨੇ ਨੂੰ ਦੱਸਿਆ ਤੇਰਾ ਬੜਾ ਮਕਾਮ ਹੈ, ਰੁਤਬਾ ਹੈ, ਤੂੰ ਅਲੀ ਦੀ ਦਸਤਾਰ ਹੈ। ਗੱਲ ਅਗਲੀ ਪੁੱਛਦਾ ਤੇਰਾ ਮਕਾਮ ਕਿਉਂ ਹੈ। ਦਸਤਾਰ ਚੋਂ ਆਵਾਜ਼ ਆਈ 55 ਸਾਲ ਤੇਰੇ ਪਿਓ ਨੌਕਰੀ ਦਿੱਤੀ ਹੈ, ਅਜਰ ਇਕਸਾਨੀ ਸੁਣਾਵੀ ਹਰ ਬੰਦਾ ਅਲੀ ਅਲੀ ਕਰੇਸੀ। ਵੇਖੀ ਮੇਰੇ ਪਾਸੇ ਦਸਤਾਰ ਚੋਂ ਆਵਾਜ਼ ਆਈ ਦਸਤਾਰ
بس ٹائم بھی میرا پورا رہ گیا، میرے دل میں ذکر مسائل بھی پڑھ لیں. آنا مدینہ تلیل میں والی ان بابو ہا بابے اور فرمائے دیا تو نو قصیدے پڑھے دعوت تو ضرور پڑھاؤنا نا. میں اس پیو دے پتراں جنوں بتول دے پتراں دو واری دستار عطا کیتی فوق مرحوم دی. میں اگلے دن ممبر تے آکھے سائی وال زارا دے پتراں دے کروڑے احسان ہیں، اسی لوگ احسان نہیں لا سکدے جڑے بندے سانو سدھیاں ناواں نال بلیندے. یہ انہاں دی لج پالی ہے. آنا مدینہ تو للم میں بسم اللہ کر سردار و علی بابو ہا کائنات دے سلطان نبی فرمایا میں علم دا شہر علی اس دا دروازہ. پیر مادی شاہ جی تھوڑا نوکر گال کرن لگا جاگنا بندے مسجد پچھو بنوائیں دین تختی پہلے لکھوائیں دین کیڑی آدھے نتھے بھائی لکھ دے اللہم افتلی لی ابواب رحمتک، میرا مالک میرے واسطے رحمت دے دروازے کھول دے. کوڑ دے پترا اللہ دی کلی رحمت دا نام محمد ہے، اللہ دی کلی رحمت دا نام کیا ہے؟ محمد رحمت علی دروازے دا نائی علی ابن ابی طالب. وسنا قدیاں تو وے تا وٹ ملا نال نہیں رکھین دے پیر ناصر شاہوری فرمین دے آئے حیدری لا اسے پرانے انداز اچھ
पुराने रंग च हे जनाब की तबीयत मैं पढ़ा ये थोड़े मोमना का प्यार पिया पड़वेंद नहीं बाबे और फरमेंद हस दौर चुके डालडे की सारी बात है फरमेंद जे जाकर आखिया घर की गिनती भुल वेंदी है एक बंदा उठो सा के बाबा जी थोन नहीं भूलती उन्हें आख्या मैं सो तो सारे नाल रखदा उन्होंने पोतरा है मैं मेरे बिरार ये तबीयत सुनावा एक मेरा फौजी भी घट है लेकिन बात भी मैं हिम्मत की खड़ा गर्मी भी है सलवाद पढ़ो मैं कसीदा शुरू करा शाह जी वेखो थोड़ी नुकरानी का पुत्र केडी गर्मी च ग्रथरी में बनता नहीं मैं पानी पी के कसीदा शुरू करा इल्म दा शायर बजुर्ग बैठे हो जाकरी दे चुरके दा नाम है फौक दा कसीदा जे थचारे अरक कठे हो वैन उन्हों फौक कर दे बिस्मिल्लाह करा शहर का नाम बिस्मिल्लाह सैयद थोड़ी जात का नौकरा मैं जाकर कदी नहीं सदवाया मैं नौकरा थोड़ा ये थोड़ी लजपाली है जो अस लंगर खाते पे हैं बिस्मिल्लाह करा मां हुसैन दिस्ता देवी कलम त्रोड़ दिती है फौक मरहूम सानी लिख के तवज्जो मेरे पास करी इल्म दा शहर दा नाम मुहम्मद रब रखो आया चुन चुन के इल्म दा शहर दा नाम मुहम्मद रब
ਖੁੰਮੇ ਗਦੀਰ ਖੁੰਮੇ ਗਦੀਰ ਖੁੰਮੇ ਗਦੀਰ ਖੁੰਮੇ ਗਦੀਰ ਤੂੰ ਤਵੱਜੋ ਕਰ ਤੈਨੂੰ ਫੌਕ ਤੇ ਬਾਬਾ ਅਬਦੀ ਦੋਵੇਂ ਜੁੰਡੀ ਪਾ ਕੇ ਟੁਰਦੇ ਨਜ਼ਰ ਨਾ ਆਵੇ ਮੈਨੂੰ ਸ਼ਾਇਦਾਂ ਖੈਰਾਤ ਵਿੱਚ ਦਿੱਤਾ ਹੀ ਕੁਝ ਨਹੀਂ ਖੁੰਮੇ ਗਦੀਰ ਬਾਬਾ ਫਿਆਦ ਅਲੀ ਸ਼ਾਹ ਜੀ ਖੁੰਮੇ ਗਦੀਰ ਅੱਲਾ ਤੁਹਾਨੂੰ ਜਾਈ ਵਿਖਾਵੇ ਉੱਥੇ ਤੇ ਹੱਥ ਇੰਜ ਹੋਇਆ ਹੈ ਜਿਸ ਬੰਦੇ ਹੁਣ ਹੱਥ ਇੰਜ ਕੀਤਾ ਨਾ ਉਹ ਵੱਤ ਇੰਜ ਹੀ ਰਮਣਾ ਹੈ ਖੁੰਮੇ ਗਦੀਰ ਦਾ ਦਿਲ ਕਸ਼ ਮੰਜ਼ਰ ਖੁੰਮੇ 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 ਗਦੀਰ ਮੈਂ ਤਿਆਰ ਪਿਆ ਕਰਨਾ ਮੈਂ ਜਿਗਰ ਮਿੰਬਰ ਉੱਤੇ ਰੱਖਣਾ ਹੈ ਦੁੱਖ ਇੱਕ ਗੱਲਾਂ ਦਾ ਕਾਲੇ ਬੰਦੇ ਦਾ ਜਿਗਰ ਹੀ ਨਹੀਂ ਦਿਸਦਾ ਖੁੰਮੇ ਗਦੀਰ ਦਾ ਦਿਲ ਕਾਸ਼ ਮੰਜ਼ਰ ਬਾਬੇ ਹੋਰੀ ਫਰਮਾਇਆ ਇੱਥੇ ਜ਼ਾਕਰ ਸੋਜੀਆਂ ਤੋਂ ਪੁੱਛਦੇ ਨੇ ਹਾਂ ਭਾਈ ਦੂਜੇ ਤੋਂ ਪੁੱਛਿਆ ਹਾਂ ਭਾਈ ਇਹ ਮਾਦਰਤ ਨਾਲੋਂ ਫਰਮਾਇਆ ਆਏ ਬਸ ਬੰਦੇ ਨੂੰ ਕੱਪੜੇ ਇਸਤਰੀ ਕਰਾ ਕੇ ਪਵਾਈਏ ਹਰ ਹੋਟਲ ਤੋਂ ਚਾਹ ਮੰਗੇ ਪਿਵਾਈਏ ਜਿੰਨਾ ਆਪਣੇ ਪਿਓ ਨੂੰ ਭੱਜ ਕੇ ਪਾਣੀ ਕਦੀ ਨਹੀਂ ਦਿੱਤਾ ਉਹ ਵੀ ਭੱਜ ਕੇ ਪਿਵੈਣ ਵੱਤ ਮੈਂਬਰ ਤੁਹਾਡੇ ਕੋਲੋਂ ਪੁੱਛੀ ਵੇ ਹਾਂ ਭਾਈ ਵੱਤ ਉਹਨੂੰ ਨਾਲ ਕਿਹੜੀ ਗੱਲਾਂ ਤੋਂ ਰੱਖੇ ਹੋਇਆ ਉਹਨੂੰ ਪਤਾ ਨਹੀਂ ਇਸੇ ਛੁਰੀ ਮੈਨ ਕੌਣ ਖੁੰਮੇ ਗਦੀਰ ਖੁੰਮੇ ਗਦੀਰ ਖੁੰਮੇ ਗਦੀਰ ਤਾ ਦਿਲ ਕਸ਼ ਮੰਜ਼ਰ ਅਬੂ ਜ਼ਰ ਸੁਲੇਮਾਨ ਤੇ ਕਮਰ ਤਵੱਜੋ ਮੇਰੇ ਪਾਸੇ ਕਰੀ ਖੁੰਮੇ ਗਦੀਰ ਦਾ ਦਿਲ ਕਸ਼ ਮੰਜ਼ਰ ਸਲਾਮਤ ਰਮਨ ਇੱਕ ਗੱਲ ਦੀ ਮੈਨੂੰ ਇਜਾਜ਼ਤ ਦਿਓ ਮੈਨੂੰ ਹੁਕਮ ਮਿਲਿਆ ਹੈ ਜਾਂਦੇ ਪਿਓ ਕੋ ਦਸਤਾਰ ਵਧਾ ਕੇ ਜ਼ਮਾਨੇ ਨੂੰ ਕਾਇਨਾਤ ਦੇ ਸੁਲਤਾਨ ਨਬੀ ਵਿਖਾਇਆ ਨਾ ਉਸ ਅਲੀ ਦਾ ਪੁੱਤਰ ਭਜਦੇ ਹੋਏ ਘੋੜੇ ਤੋਂ ਲੱਥਾ ਬੈਠੇ ਚਾਰ ਸਤਰਾਂ ਦਾ ਮੈਨੂੰ ਹੁਕਮ ਹੋਇਆ ਉਹ ਮੈਂ ਪੜ੍ਹਨ ਲੱਗਾ ਬਾਬਾ ਜੀ ਲੱਥਾ ਬੈਠਾ ਬਿਰਾ ਮਰਾ ਕੇ ਬਤਰੀਜੇ ਕੁਹਾ ਕੇ ਬਿਰਾ ਮਰਾ ਕੇ ਆਰਾਮ ਨਾਲ ਤੇ ਅਦਬ ਨਾਲ ਪੜ੍ਹਨ ਦਾਦੀਆਂ ਸੈਯਦ ਬੈਠੇ ਹੋ ਕਸਰਤ ਨਾਲ ਬਿਰਾ ਮਰਾ ਕੇ ਬਤਰੀਜੇ ਕੁਹਾ ਕੇ ਮਹਿਮਾਨ ਮਰਾ ਕੇ ਭੈਣ ਦੀ ਨਸਲ ਮੁਕਾ ਕੇ ਲੱਥਾ ਬੈਠਾ ਮਰਜ਼ੀ ਨਾਲ ਲੱਥਾ ਜ਼ਿਆਰਤ ਨਾ ਹੀ ਤੇਰਾ ਇਮਾਮ ਰਾਤ ਰੋਕਿਆ ਤੇ ਬੇਟਾ ਸਲਾਮ ਹੀ ਹੁੰਦਾ ਦੇ ਤੇ ਜਿਹੜਾ ਬਚਦੇ ਹੋਏ ਘੋੜੇ ਦੀ ਜ਼ੀਨ ਤੋਂ ਲੱਥਾ ਕੁਰਬਾਨ ਹੋ ਵੰਨਾ ਲੱਥੇ ਤੇ ਦੋ ਹੱਥ ਸਰ ਤੇ ਰੱਖੇ ਪਹਿਲਾ ਹੁਕਮ ਦਿੱਤਾ ਸਹਲ ਮਿੰਨਾ ਸਿਰ ਯਨ ਸੁਰਨਾ ਇਹ ਕੋਈ ਮੈਂ ਗਰੀਬ ਦੀ ਮਦਦ ਕੋ ਆਵੇ ਕਰਬਲਾ ਦੀ ਨਗਰੀ ਨਹੀਂ ਕਾਇਨਾਤ ਦਾ ਜ਼ਰਾ ਜ਼ਰਾ ਹਲੇ ਆਈ ਦੂਜਾ ਇਸਤਗਾਸਾ ਦਿੱਤਾ ਸੀ ਇਸ ਜੁਮਲੇ ਦੇ ਸਵਾਬ ਮਰਹੂਮ ਹਾਫਿਜ਼ ਮੁਹੰਮਦ ਅਲੀ ਬਲੋਚ ਦਰਜਾਤ ਬੁਲੰਦ ਨੇ ਜਿਨ੍ਹਾਂ ਸੁਣੇ ਹੋ ਪੜ੍ਹਦੇ ਆਏ ਦੂਜਾ ਇਸਤਗਾਸਾ ਦਿੱਤਾ ਸੀ
ਹਲ ਮਿੰਜ਼ਾ ਬਿਨ ਯਜ਼ੁਬੂ ਅਨਿਲ ਹਰਮੇ ਰਸੂਲਿਲਾਹ, ਕੋਈ ਹੈ ਜਿਹੜਾ ਮੇਰੀਆਂ ਭੈਣਾਂ ਦੇ ਬੁਰਕੇ ਬਚਾਵੇ? ਲਾਨਤ ਕਰੋ ਅਸ਼ਸ ਬਿਨ ਕੈਸ ਗੁੰਦੀ ਤੇ, ਇਸ ਗਰੀਬ ਦੇ ਸੱਚੇ ਪਾਸੇ ਨਾ ਲਾ ਕੇ, ਇਹ ਜੇ ਆਜਰੇ ਰਿਸਾਲਤ ਦਿੱਤਾ ਨਾ ਜ਼ਮੀਨ ਤੇ ਜਣਿਆ ਤੇ ਫੁਰਾਤ ਦੇ ਪਾਸੇ ਦੇਖ ਕੇ, ਜ਼ੈਨਬ ਦਾ ਤੱਸਾ ਫਿਰਾ ਦੇ ਸਾਰੀ ਜੁੜ ਗਏ। ਸਦਕੇ ਬੰਜਾ ਅਲਜ਼ਮਤੁਲਿਲਾਹ, ਅਲਜ਼ਮਤੁਲਿਲਾਹ, ਸਾਰੇ ਟੁਰ ਗਏ। ਬਲੋਚ ਫਰਮਾਉਂਦੇ ਆ, ਹਰ ਲਾਸ਼ ਉੱਠੀ ਹੈ ਤਾਂ ਡੱਠੀ ਹੈ, ਹਰ ਲਾਸ਼ ਸੈਦ ਬੈਠੇ ਹੋ ਮਾਫੀ ਦੇ ਸੋ, ਹਰ ਲਾਸ਼ ਉੱਠੀ ਹੈ ਤੇ ਡੱਠੀ ਹੈ। ਇੱਕ ਉਹ ਲਾਸ਼ ਆਈ ਜਾਂਦੇ ਬਾਜ਼ੂ ਨਾਲ ਕੋਈ ਨਾ ਹੈ, ਜਿਵੇਂ ਜੋ ਹੱਕ ਲਾਇਸ਼ ਨਾ ਨੌ ਨੌ ਗਜ਼ ਜ਼ਮੀਨ ਤੂੰ ਚਵੀਜ਼ਦਾ ਆਈ, ਵੈਣ ਕਰਕੇ ਅਦਾ ਗਿੱਲੇ ਨਾ ਦੇ, ਤੁਹਾਡੀ ਭੈਣ ਬਿਨਾਵਾਂ ਦੀ ਚੁੱਪ ਖਾ ਗਈ। ਜੀ ਜੀ ਮੈਂ ਨੌਕਰਾਂ, ਬਿਸਮਿਲਾ ਕਰਾਂ ਹੌਸਲੇ ਨਾਲ, ਤੁਹਾਡੀ ਭੈਣ ਬਿਰਾਵਾਂ ਦੀ ਚੁੱਪ ਖਾ ਗਈ ਹੈ। ਭੈਣ ਕਰਾਂ, ਪਹਿਲਾ ਹੋਕਾ ਕਾਇਨਾਤ ਦੇ ਜ਼ਰੇ ਜ਼ਰੇ ਸੁਣਿਆ, ਦੂਜਾ ਹੋਕਾ ਜਿਵੇਂ ਅੱਬਾਸ ਦੀ ਅੱਬਾਸ ਭੈਣ, ਅਲੀ ਦੀ ਅਲੀ ਧੀ, ਜਿਹੜੀ ਇੰਝ ਉਜੜੀ ਹੈ, ਕੋਈ ਸ਼ਾਮ, ਕੋਈ ਕਰਬਲਾ, ਕੋਈ ਮਦੀਨੇ, ਕੋਈ ਐਡੇ ਦੁੱਖਾਂ ਦੇ ਪਹਾੜ ਟੁੱਟੇ, ਸੋ ਉਜੜੀ ਵੀ ਪਹਿਲੇ ਤੇ ਸੁੱਤੀ ਵੀ ਤੇਰੇ ਲਾਹੌਰ ਚ। ਯਤੀਮ ਧੀਆਂ ਬਾਬਾ ਜੀ ਕੋਲ ਬੁਲਾਈਆਂ ਸੀ, ਨੂੰ ਧੀਆਂ ਦੇ ਸਰ ਤੇ ਹੱਥ ਰੱਖਿਆ ਸੀ, ਬੀਬੀ ਆਦੀਆਂ ਮੇਰੀ ਬੇਵਾਰਸ ਧੀਆਂ, ਉਹ ਮੇਰੀਆਂ ਬੇਸਹਾਰਾ ਧੀਆਂ, ਅੱਲਾ ਯਤੀਮਾਂ ਦੀ ਸੁਣ ਲੈਂਦਾ, ਮੇਰਾ ਵਾਰਸ ਮਾਰਿਆ ਮੈਂ ਮੰਗਿਆ ਕੁਝ ਨਹੀਂ, ਮੇਰੇ ਪੁੱਤਰ ਮਾਰੇ ਮੈਂ ਮੰਗਿਆ ਕੁਝ ਨਹੀਂ। ਜਿਹੜੇ ਅਦਬ ਤੇ ਹਯਾਤ ਦੀ ਦਾਖਲੀ ਸੁਣਦੇ ਨੇ, ਉਹ ਵੇਖੋ ਨਾ, ਤੁਹਾਡੇ ਮਾਮੇ ਦਾ ਸਰਦਾਰ ਹੋ ਕੇ ਗੁਰਬਤ ਤੇ ਪਿਆ ਦੇਦਾ ਹੈ, ਹੁਸੈਨ ਸਰਦਾਰ ਦਾ ਹੁਕਮ ਹੈ, ਜਿਤਨੇ ਤੱਕ ਮੇਰੇ ਦਮ ਵਿੱਚ ਦਮ ਹੈ ਕੋਈ ਬੀਬੀ ਬਹਿਰ ਨਾ ਆਵੇ। ਹਾਏ ਕਾਇਨਾਤ ਕੁਰਬਾਨ ਕਰਾਂ, ਰੋਮਨ ਤੇਰੇ ਬਸ ਵਿੱਚ ਨਹੀਂ, ਹਾਏ ਤੇਰੇ ਬਸ ਵਿੱਚ ਹੈ ਕੋਈ ਬੀਬੀ ਬਹਿਰ ਨਾ ਆਵੇ। ਮੈਂ ਦੁਆ ਮੰਗਣੀ ਹੈ ਬਾਰੇ ਇਲਾਹਾ, ਮੈਂ ਸਾਰਿਆਂ ਤੋਂ ਪਹਿਲੇ ਉਜੜੀ ਹਾਂ, ਮੰਗਿਆ ਕੁਝ ਨਹੀਂ। ਸ਼ਬੀਰ ਦੇ ਨੌਕਰ ਦੀ ਬਹਿਣਾ ਇੱਕੋ ਗੱਲ ਮੰਗਦੀਆਂ, ਜਿਹੜੀ ਗੱਲ ਮੈਂ ਇੱਥਾ ਆਖਾਂ ਨਾ, ਹਵਾ ਨੂੰ ਹੁਕਮ ਦੇ ਜ਼ਹਰਾ ਦਾ ਪੁੱਤਰ ਉੱਥਾ ਸੁਣੇ, ਯਾ ਸੈਯਦਾ ਜ਼ਹਰਾ, ਅੱਖ ਜਾਣੇ 72 ਦੀ ਮਾਤਮਦਾਰ ਜਾਣੇ, ਅੱਖ ਜਾਣੇ ਪੁੱਤਰਾਂ ਦੀ ਮੌਤ ਦੀ ਮੁੱਕੀ ਹੋਈ ਸੈਣ ਜਾਣੇ, ਸਰਕਾਰੇ ਹੁਸੈਨ ਦੇ ਪਾਸੇ ਅੱਬਾਸ ਦੀ ਭੈਣ ਡਿੱਠਾ, ਇੱਕ ਵਹਿਣ ਕੀਤਾ ਜਿੱਥੇ ਸੈਯਦ ਬੈਠੇ ਹੋ, ਬੀਬੀ ਦੀ ਆਵਾਜ਼ ਆਉਂਦੀ, ਹੁਣ ਡੇ ਨਹੀਂ ਹੋ ਕੇ ਗੁਰਬਤ ਦੇ ਆਏ, ਬਿਸਮਿਲ ਪਿਓ ਸੁਰਾ ਦਾ ਧੀ ਉਮਲ ਬਣੀ, ਨਦੀਆ ਜ਼ਰਾਈ ਕਰ ਹੁਕਮ ਜੋ ਚੰਨ ਲਾ ਯਾ ਜ਼ਹਰਾ, ਮਾਂ ਹੁਸੈਨ ਦੀ ਰਾਜ਼ੀ ਹੋਵੀ, ਓ ਨਾ ਕਰਦੀ ਭੇਣ ਜੋ ਹਾਜ਼ਰ ਆਈ ਕਰ ਹੁਕਮ ਜੋ ਚੰਨ ਲਾ ਯਾ ਜ਼ਹਰਾ, ਯਾ ਜ਼ਹਰਾ ਨੌਕਰ ਆਏ ਨੌਕਰ ਦੀ ਭੇਣ ਜੋ ਹਾਜ਼ਰ ਆਈ ਕਰ ਹੁਕਮ ਜੋ ਚੰਨ ਲਾ ਯਾ ਜ਼ਹਰਾ, ਧੀਆਂ ਅਲੀ ਦੀਆਂ ਰਾਜ਼ੀ ਹੋਣੀ, ਰੱਬ ਵਾਲਾ ਲਿਓ ਮਨ ਮਿੰਬਰੀ ਹੁਸੈਨ ਦੀ ਕਸਮ ਦੀ, ਅਲੀ ਦੀ ਦਵਾਲ ਖੁੱਲ ਗਏ, ਰੋ ਰੋ ਕੇ ਆਦੀ ਵਧੀਏ ਹੁਣ ਦੇ ਨਹੀਂ ਓਕੇ ਗੁਰਬਤ ਦੇ ਆਏ, ਬਿਸਮਿਲ ਪਿਉ ਸੁਰਾ ਦਾ ਦੀ ਉਮਰ ਬਨੀਨ ਦੀ ਆਦਰ ਲਈ ਯਾਰ ਹੁਕਮ ਯਾ ਜ਼ਹਰਾ, ਹੁਸੈਨ ਦੀ ਕਸਮ ਅੱਜ ਦੀ ਦਿਆਰ ਦਾਵੀ
नसीब होवी कैस नंगी तलवार चाहिए अली दी दिया दी अम्मा फिजा रात खड़ इनू मेरा पैगाम दे केड़ा नसरानी जिनू मारन पिया वेंदा ना उदियां भैन सड़े दियां नी हुण नसरानी टुरदा आंदा है फिजा सामने आईए जेड़ी गल फिजा ते नसरानी दी होई है जिवें बाबे नाल कुरला के पड़था इने मोमना नु रब दे लागे दे दस्तूर आई मस्तूर गैर मरम नाल बोलना होवे आज सवाल करना होवे बीबी दोवें हद सरत रख दिया ही जीवें जो फिजा दोवें हद सरत रखी होया नसरानी जेब तू हथ वधा गद ज़ईफा क्या मंगण आईए बिस्मिल्लाह करां बिस्मिल्लाह करां बीबी आदी नसरानी मैडा मैला बुरखा न देख मेरे चिट्ठे वाल न वेख बीबी आदी नसरानी मैं उन्ना दी कनीजा जिन्ना दे बुए तू कैनात मंग खानी है बीबी आदी है मैं उन्ना दी कनीजा जिन्ना दे दरवाजे दे पहले पहले नौकर दा नाम जिब्रील बीबी आदी है मैं उन्ना दी कनीजा जिन्ना दे जोड़े जंता जुआ दे नतरानी याद ज़ईफा एडे वडे खानदान दी कनीजा मैं दसा मेरे रस्ते ते क्यों आईए बीबी आदी है नसरानी दसण इहो कुझ आईए जे कुमारन पिया वेंदा है उदियां भैणा सदे बिस्मिल्लाह करां बिस्मिल्लाह करां जे कुमारन पिया वेंदा गरीब दियां दियां सदनियां नी ओ मिट्टी ते बह करो मना लियां दना माई नसरानी दा मत्था जमीन दिया है आसमान आले पासे हथ बन गया दे अल्लाह कोई एडा गरीब दियां भैणा नाल कर मातम बदूल दे पुत्रां दा बिस्मिल्लाह कर बिस्मिल्लाह कर बिस्मिल्लाह करा दे अल्लाह कोई एडा गरीब है जे गरीब दियां दियां ही ना लाइयो यान नसरानी याद ज़ईफा इक गल जवाब दे बड़ी जिंदगी गुजरती पई है मैं जवानन चंगा जतियार दे दराना मैं अज थोड़ी नहीं रिटा जेड़े चंगा लड़ना दे ना और नाल भैणा त नहीं गिना दे आदे दसा भैण ते बिरा दी मजबूरी केड़ी आ
ਹੋਈ ਉਹਨਾਂ ਉਜੜੀਆਂ ਦੇ ਕਹਿਵੇਂ ਕਿੱਥਾਂ ਲੱਗਿਓ ਲੱਗੇ ਅੱਗੇ ਫਿਜ਼ਾ ਟੁਰ ਪਈ ਪਿੱਛੇ ਨਸਰਾਨੀਆਂ ਦਾ ਟੁਰਦੇ ਚੰਦ ਕਦਮਾਂ ਦਾ ਪਾਸ ਲਾਈ ਬੀਬੀਆਂ ਦੀ ਨਸਰਾਨੀ ਤੜੀ ਮਿਹਨਤ ਕਰੇ ਨੀਆਂ ਹੁਣ ਅੱਖਾਂ ਬੰਦ ਕਰ ਤੇ ਕੰਨ ਕਰ ਸਾਹਮਣੇ ਮੁਹੰਮਦ ਗਾਲ ਨਸਰਾਨੀ ਕੰਨ ਕਰਕੇ ਖੜ ਗਏ ਬੀਬੀ ਅੰਦਰ ਆਈ ਕਲਮਾਰ ਕਿਆ ਦੇ ਰਹਿਣਾ ਬਾਹਰ ਨਸਰਾਨੀ ਆਇਆ ਖੜੋ ਦੇ ਬਾਬਾ ਜੀ ਮੈਨੂੰ ਮਿੰਬਰ ਦੀ ਕਸਮ ਹੈ ਪਿਓ ਨਾਲ ਨਾ ਬੋਲਣ ਵਾਲੀ ਬਿਰਾਵਾਂ ਨਾਲ ਕਦਾ ਨਾ ਬੋਲਣ ਵਾਲੀ ਖੁੱਲੇ ਆਸਮਾਨ ਤਲੇ ਕਦਾ ਨਾ ਟੁਰਨ ਵਾਲੀ ਪਰਦੇ ਦੇ ਅੰਦਰੋਂ ਆ ਖੜੀ ਦੀ ਅਲੀ ਜੀ ਪਰਦੇ ਦੇ ਅੰਦਰੋਂ ਆ ਕਿਆ ਦੇ ਨਸਰਾਨੀ ਕਿਉਂ ਮਰਦਾ ਇਹਨਾਂ ਸਾਰੀਆਂ ਤੂੰ ਪਹਿਲੇ ਗਰੀਬੇ ਕਰਬਲਾ ਦੀ ਚੁੱਪ ਸਾਲਾਂ ਦੀ ਪੁੱਪੀ ਦੇ ਸਾਹਮਣੇ ਆ ਕਿਆ ਦੀਏ ਪਹਿਲੇ ਮੇਰੇ ਲਾ ਕਰ ਮਾਤਮ ਕਰ ਮਾਤਮ ਤੇਰੇ ਮਦ ਵਿੱਚ ਮਾਤਮ ਜਾਜੇ ਬਿਸਮਿਲਲਾ ਕਰਾਂ ਬੀਬੀਆਂ ਦੀ ਅੰਮਾ ਪਹਿਲੇ ਮੇਰੇ ਲਾ ਮੱਤਾ ਮੇਰਾ ਬਾਬਾ ਬਚਦਾ ਹੋਏ ਲੈ ਗਏ ਹੋਰ ਬਣ ਗਈ ਗਾਂਡ ਬੀਬੀ ਸਮਾ ਦੀ ਅੰਮਾ ਫਿਜ਼ਾ ਹੋਏ ਨਸਰਾਨੀ ਨੂੰ ਗੰਨ ਦੇ ਨਸਰਾਨੀ ਦੇ ਸਾਹਮਣੇ ਫਿਜ਼ਾ ਗੰਨ ਰੱਖੀਏ ਮੁਕੈਦਾ ਪਿਆ ਮੁਕਾਨ ਬੀਬੀਆਂ ਦੀ ਨਸਰਾਨੀ ਗੰਨ ਖੋਲ ਤਾਂ ਮਕਸਦ ਪੂਰਾ ਕਰ ਨਸਰਾਨੀਆਂ ਤੇ ਜ਼ਈਫਾਂ ਨੂੰ ਮੈਂ ਤੇਰੇ ਤੋਂ ਜ਼ੁਲਮ ਕਰਾ ਆਦੇ ਮੈਂ ਮਰ ਸਕਦਾ ਪਰ ਚਾਦਰ ਨੂੰ ਅੱਧ ਨਾ ਲੈ ਸਾਂ ਬੀਬੀ ਆਦੀ ਹੈ ਚਾਦਰ ਨੂੰ ਅੱਧ ਕਿਉਂ ਨਾ ਲੈਂਦਾ ਨਸਰਾਨੀਆਂ ਦੇ ਬੜੀ ਵੱਡੀ ਮਜਬੂਰੀ ਹੈ ਬੀਬੀਆਂ ਦੀ ਕਿਹੜੀ ਮਜਬੂਰੀ ਨਸਰਾਨੀਆਂ ਦੇ ਮੈਂ ਚਾਦਰ ਨੂੰ ਅੱਧ ਕਿਵੇਂ ਲਾਵਾਂ ਮੈਂ ਕੋਈ ਮੁਸਲਮਾਨ